ਬੋਂ ਹੀ ਵਡਾ ਹਸਤਾ ਲੈ ਬੋਂ ਹੀ ਵਡਾ ਪਹਿਲੇ ਸਮੇ ਵੀਡੀਓ ਦੇ ਦੇ ਸੋ ਮੈਨੂੰ ਸੀ ਨਾ ਹਸਤਾ ਉਹ ਹੀ ਪਿਆਰਾ ਹਸਤਾ ਬੜਾ ਹੋਇਆ ਗਿਆ हेलो जी अस्सलाम वालेकुम मेरा नाम है M.Qayyum थे मेरे YouTube चैनल M.Qayyum लोग मैं सब क्या करना रसो आज दे लोग बहुत अच्छा बड़ा जिन्हें मेरे चैनल सब्सक्राइब करने से जल्दी मेरे चैनल सब्सक्राइब कर के वीडियो करने शुरू ते आज सवार दे रहे ते लाहौर रोड ते वेने पिया ते एमिनेसी ना हस्पताल ते अबू को अबू दा चेकअप है अबू दी पैरों दी सोज वगैरह घट जान थे ते अबू को डॉक्टर सादे खान पानी दे के वेने पिया 10-15 मिनट 5 मिनट सफर रह गया ते वीडियो लास्ट तरीका है चैनल सब्सक्राइब जरूर करें दे दे डॉक्टर क्या दे इंजेक्शन वगैरह तो पहले घर लगते पे हैं दवाई वगैरह भी खाने पे ते फर्क इतना नहीं पिया खास तो आज वाल चेकअप है ते दे दे क्या आदन या एडमिट करें क्या है सोच वगैरह खानी थी भाई उसके बाद वाल डॉक्टर को मिलते हैं उसे नहीं क्या दे माशाल्लाह रोड पूरा नवा बढ़ गया है मुल्तान शहर सैदम सदरन बाईपास विहाड़ी भावलपुर मुजफ्फरगढ़ यही रोड तो बन सकता बंदा मतलब इन्हें महसूल लाहौर ही बन सकता बंदा खाने वाले ही साइड वही साइड लाहौर रोड मशहूर है लाहौर रोड तो दे माशाल्लाह सर मुल्तान ही सुनते केड़ा चौक है वो भाई जी भट्टी चौक भट्टी चौक है तकरीबन इवे ही हुआ दे बस इतों 2-3 मिनट सफर रह गया तो इब्न सीना हस्पताल का यह इब्न सीना का मेन गेट बहुत बड़ा हस्पताल है बहुत ही बड़ा हस्पताल है बहुत ही बड़ा पहले तो मेरी वीडियो दे दो इब्न सीना हस्पताल जी बहुत प्यारा पड़ जाए हूँ तो पुजी को हट है अगर सही कभी पार्किंग लेने क्यों सफर बहुत ज़्यादा बुरी तरह टोर दे नहीं आ सकता तो मैंने कभी पार्किंग लेने अपनी गड्डी पार्किंग ला दी बहुत ही बड़ी पार्किंग है तो काफ़ी अच्छा सफर हो रहा उन्होंने गई बहुत ही प्यारा हस्पताल बड़ा हो गया बेस दवाई वगैरह घन की थी तो कम से कम एक बज गए 3 घंटे लग गए साखों तो जल्द आए कुछ खाने आई अबू तो जल्द भी थोड़ा मसला आ जाए छाले वगैरह वो कुछ खाया है तो डॉक्टर के साथ खानी पूरा भर बहुत ज़्यादा टाइम लग गया है तो डॉक्टर आया 10-15 मिनट लेट आई वजह तू तो गड्डिया बहर धुप तो खड़ी फुल लेंदे गर्मी आनी फुल शदीद तो बी ए बकाया मैं भी जल्द डॉक्टर को चेक करवाया तो अपने चेहरे बस तो अलग रही सही थी वैसे बहुत महंगे डॉक्टर जल्द आए बहुत महंगे हम तो गड्डी लेने तो घर चलते हैं तो बकाया अबू जी इंशाल्लाह ਨਾ ਕਹੇ ਕਿ ਹਫਤੇ ਬਾਅਦ ਚੈੱਕ ਕਰਾਉਣੇ ਅੱਲਾ ਕਰੇ ਸੀ ਤਬੀਅਤ ਬਿਹਤਰ ਸੀ ਵੈਸੀ ਉਹ ਸੀਟ ਇਤਨੀ ਗਰਮ ਨੇ ਕੋਈ ਹੱਦ ਹੀ ਕਹਿ ਨਹੀਂ ਪਹਿਲੇ ਚਲਾਉਣੀ ਪਸੀ ਗੱਡੀ ਸਟਾਰਟ ਕਰਕੇ ਖੜਾਉਣੀ ਪਸੀ ਕਿਉਂਕਿ ਸੇਕ ਵਗੈਰਾ ਨਿਕਲੇ ਸੀ ਏਸੀ ਚਲਾਉਣੇ ਬਹੁਤ ਹੀ ਜ਼ਿਆਦਾ ਸੇਕ ਅੰਦਰ ਗਰਮੀ ਹੈ ਬਹੁਤ ਹੀ ਜ਼ਿਆਦਾ ਤੇ ਉਹਨਾਂ ਆਖਿਆ ਤਕਰੀਬਨ ਇੱਕ ਹਫਤਾ ਵੀ ਅਬੂ ਦਾ ਇਲਾਜ ਹੋ ਥੀ ਸੀ ਤੇ ਉਹਦੇ ਬਾਅਦ ਵੰਦੇ ਨਾ ਸਹੀ ਥੀ ਵੈਸੀ भैया एक हफ्ते बाद तो सारा करे दोबारा चेक करवाया अबू अंदर मुँह छाले थी ने तो छुटते नहीं उन्हें भी दवाई की है तो डॉक्टर साहब ने खानी कुछ खाया उन्हें दवाई वगैरह थोड़ी चेंज की आराम आ सी सोज वगैरह के पानी वगैरह जिगन ज्यादा थी उन्हें वो भी सही थी वैसे बहुत ज़्यादा रश आई तो बंदा तो बड़ा टाइम लग गया बहुत ज़्यादा जी वहाँ इतनी खड़ी है पार्किंग फुल जी सामने आए खड़े तो बहुत बड़ी बिल्डिंग है बहुत ही ज़्यादा गर्मी थी बेकार बहुत ज़्यादा ए सी ने सही करवाना पोसी है बहुत सीट गर्म है ना अच्छा कुछ बात कुछ अच्छा हूँ थी वैसी ए सी चलाई पे ए सी चलाया सही थी वैसे अगर अच्छा हेयर सलून तो दवाई मैं अपनी गिन की स्किन वाली कम से कम ये देखो हम इतनी दवाई की कीमत पढ़ लो ये 2950 रुपये की गोलियां आई हैं कम से कम 10-15 गोलियां आई 15-20 दिन दवाई आई फिर तकरीबन 10 दिन की दवाई आई फिर मैं अपनी स्किन डॉक्टर को चेक करवाया तो इतनी महंगी दवाई आई अबू को बेइज्जती करवानी पै गई है अबू आते इतनी महंगी दवाई कहने की दिया और अबू थोड़ी शेव वगैरह करवानी है वो करवाने हैं कद बड़ा की थी शेप जी एसी चलाओ लो फटमन लो बहुत ज़्यादा खत्म शेप करवा के दिखाओ जी सही लगती है ओके
ਮੈਂ ਵੀ ਖਾਸ ਸ਼ੇਪ ਕਰਵਾ ਕੇ ਸ਼ੇਪ ਖਤ ਪੜਵਾ ਕੀਤਾ ਹੁਣ ਚੱਲਦੇ ਹਾਂ ਘਰ ਪਾਣੀ ਕਹਿ ਕੀਤਾ ਬਹੁਤ ਜ਼ਿਆਦਾ ਥੱਕ ਗਿਆ ਚੱਲਦੇ ਹਾਂ ਘਰ ਵਾਲੀ ਸਾਈਡ ਦੇ ਓਏ ਬਾਕਰਲੀ ਆ ਗਿਆ ਦਵਾਈ ਵਗੈਰਾ ਕਹਿੰਦੇ ਘਰ ਆ ਗਿਆ ਸੀ ਅਤੇ ਬਕਾਇਆ ਕੁਛ ਸ਼ੇਪ ਕਰਵਾ ਕੇ ਦੀਏ ਕਿਆ ਛੇ ਵਾਲੇਕੁਮ ਸਲਾਮ ਠੀਕ ਓਏ ਬਾਕਰਲੀ ਓਏ ਓਏ ਸਕਿਨ 'ਤੇ ਕਿਹੜੀ ਦਵਾਈ ਲਾਉਣੀ ਲਾ ਵੀ ਕੀਤੀ ਹੈ ਅਤੇ ਇਹਦੇ ਪੇ ਬਹੁਤ ਜ਼ਿਆਦਾ ਮੇਰੇ ਚਿਹਰੇ 'ਤੇ ਬਹੁਤ ਜ਼ਿਆਦਾ ਦੰਗ ਥੀ ਗਏ ਐਕਸੀਡੈਂਟ ਤੋਂ ਬਾਅਦ ਅਤੇ ਹੁਣ ਇਹਦੇ ਫਰਕ ਪਾਉਂਦਾ ਨਹੀਂ ਪਾਉਂਦਾ ਅਬੂ ਤਾਂ ਆਖਦਾ ਬਿਲਕੁਲ ਫਰਕ ਨਹੀਂ ਪਹੁੰਚੀ ਬਸ ਦੁਆ ਕਰਿਆ ਚਿਹਰਾ ਸਾਫ਼ ਥੀ ਬਣੇ ਅਤੇ ਬਕਾਇਆ ਹੁਣ 12 ਖੇਡਣਾ ਗੁਰਗਸ਼ਟ ਨੂੰ ਖੇਡਵੇ ਨੇ ਅਤੇ ਟਾਈਮ ਥੀਦਾ ਪਈ ਹੈ 3 ਵੱਜਦੀ ਪਈ ਹੈ 3 ਵੱਜ ਗਈ ਹੈ 12 ਬਾਜ਼ਾਰ ਖੇਡਣਾ ਉਹਦੇ ਬਾਅਦ ਇੱਕ ਦੋਸਤ ਦੇ ਘਰ ਮਿਲਣਾ ਅਤੇ ਅੱਜ ਤੱਕ ਬੈਠ ਨਹੀਂ ਹੋ ਜਾ ਮੇਰੇ ਕੋਲ ਰੋਜ਼ਾ ਕਿਆ ਨਹੀਂ ਮੇਰੇ ਕੋਲ ਰੋਜ਼ਾ ਹੀ ਹੈ ਨਹੀਂ ਕਿਉਂਕਿ ਅੱਜ ਤੱਕ ਸਾਨੂੰ ਅਬੂ ਨਾਲ ਬਦਾਂ ਵੀ ਬਹੁਤ ਜ਼ਿਆਦਾ ਮੱਥਾ ਖੁਆਉਂਦੇ ਇਬਨ ਸੀਨਾ ਮਤਲਬ ਸੁਬਹ 10 ਵਜੇ ਤੱਕ ਗਈਆਂ ਅਤੇ ਹੁਣ ਆਇਆ ਤਾਂ ਬਹੁਤ ਜ਼ਿਆਦਾ ਹੀ ਹੋਣੀ ਰੋਜ਼ਾ ਗਈਆਂ ਨੇ ਥੋੜ੍ਹੀ ਤਬੀਅਤ ਛੱਡ ਕੇ ਆਉਣਾ ਗੱਲਾਂ ਖਰਾਬ ਆਈ ਮੈਂ ਜਦੋਂ ਬਾਕੀ ਥੋੜ੍ਹੀ CPM ਦਾ ਕੰਮ ਵੀ ਕਰਨਾ ਵਾਪਸ ਯਾਦ ਉਹ ਵੀ ਕਰੇ ਨੇ ਕਿਉਂ ਬਾਜ਼ਾਰ ਛੋੜਨ ਤੋਂ ਬਾਅਦ ਇਹ ਆ ਗਈਆਂ ਹੁਣ ਚਾਚੂ ਨਾਲ ਵੜਨਾ ਥੋੜ੍ਹੀ ਵਰਕਸ਼ਾਪ ਟੈਂਟ ਵਗੈਰਾ ਥੋੜ੍ਹੀ ਸੈਟਿੰਗ ਵਗੈਰਾ ਕਰਾਉਣੀ ਉਹਦੇ ਵੇ ਨੇ ਚਾਚੂ ਆ ਗਈ ਹੈ ਚਲੋ ਹੋਈ ਤੇ ਵਰਕਸ਼ਾਪ ਵਿੱਚ ਥੀ ਅਤੇ ਵਾਪਸੀ ਘਰ ਆ ਗਿਆ ਅਸੀਂ ਫੈਤਾ ਖਾਣੀ ਦੇ ਬਣੀ ਅਸੀਂ ਵਰਕਸ਼ਾਪ ਉਹ ਦਿੱਤੀ ਹੈ ਅਤੇ ਮਿਸਤਰੀ ਨਾਲ ਕੰਮ ਵਗੈਰਾ ਉਹ ਕੀਤਾ ਕਿਹੜੇ ਸਾਡੇ ਘਰ ਟਰੈਕਟਰ ਖੜੀ ਹੈ ਲੋਡਰੀ ਉਹ ਕਰਨ ਦੇ ਪੈਸੇ ਸੇਲ ਅਤੇ ਉਹਦਾ ਕਰਨ ਵਾਸਤੇ ਗਿਆ ਹੋਇਆ ਅਸੀਂ ਗਾਲ ਪੱਤਾ ਕਰਨ ਵਾਸਤੇ ਠੀਕ ਹੈ ਬਸ ਇਨਸ਼ਾਅੱਲਾ ਇੱਕ ਦੋ ਜਾਣੇ ਸੇਲ ਥੀ ਹੋਈ ਸੀ ਟਰੈਕਟਰ ਅਤੇ ਉਹ ਕਰਨ ਗਿਆ ਹੋਇਆ ਅਸੀਂ ਅਤੇ ਮਕਾਇਆ ਪਰਚੀਨ ਦੇਖੋ ਸਾਹਮਣੇ ਮੇਰੇ ਚਾਚੂ ਦੇ ਘਰ ਆਈਫੋਨ ਦਾ ਮਜ਼ਾ ਹੈ ਰਿਜ਼ਲਟ ਵਗੈਰਾ ਹਰ ਚੀਜ਼ ਓਕੇ ਕਮਾਲ ਪੱਪੂ ਆਉਂਦੀ ਹੈ ਮਜ਼ਾ ਹੈ ਆਈਫੋਨ ਦਾ ਅਤੇ ਘਰ ਮੈਨੇ ਬੁੱਕ ਬਹੁਤ ਜ਼ਿਆਦਾ ਲੱਗੀ ਹੋਈ ਹੈ ਖਾਣਾ ਵਗੈਰਾ ਖਾਣੇ ਹੈ ਅਤੇ ਵੱਲ ਥੋੜ੍ਹੇ ਕੰਮ ਕਰਨਾ ਅਤੇ ਕੰਮ ਕਰੇ ਨੇ ਵੱਲ ਮਾਮੂ ਘਰ ਹੀ ਬਣਨਾ ਹੈ ਖਾਣਾ ਵਗੈਰਾ ਆ ਗਈ ਹੈ ਕਬਾਬ ਸ਼ਾਮੀ ਖਾਣੀ ਤਾਂ ਬਿਸਮੀ ਲਈ ਅਸਾਂ ਪਿਆ ਖਾਣਾ ਖਾਂਦੇ ਆਹ ਮੈਂ ਵੀ ਖਾਣਾ ਖਾਣਾ ਨਹੀਂ ਖਾਤੀ ਅਜਾ ਖਾ ਲੇ ਜਲਦੀ ਜਲਦੀ ਖਾ ਲੇ ਖਾ ਲੇ ਐਸੇ ਖਾ ਲੇ ਤੋੜ ਕੇ ਤੂੰ ਫਿਰ ਖਾਏਗੀ ਐਸੇ ਖਾ ਲੇ ਬਿਸਮੀ ਲਗਾ ਬਿਸਮੀ ਲਗਾ ਹੁਣ ਮੇਰੇ ਪੈਸੇ ਮਾਮੂ ਦੇ ਘਰ ਇੱਕ ਚਬਲ ਅਤੇ ਮਾਮੂ ਘਰ ਇੱਕ ਛੁਣੇ ਨੇ ਉਹਦੇ ਬਾਅਦ ਘਰ ਆਉਣੇ ਇਹਦੇ ਬਹਿ ਭਾਈ ਵਗੈਰਾ ਸਾਰੇ ਕਜ਼ਨ ਬਹੁਤ ਕਹਿ ਰਹੇ ਨੇ ਕਿਹੜੇ ਮੇਰੇ ਕਜ਼ਨ ਵਗੈਰਾ ਉਹ ਆ ਗਏ ਕਰਾਚੀ ਇਹ ਵਧੀਆ ਸਿਰਫ ਇਹ ਥਾਈਂ ਰਹਿ ਗਈ ਇਹ ਥਾਈਂ ਰਾਸੀ ਮੁਲਤਾਨ ਇਵੇਂ ਨਾ ਲੱਗੀ ਹੋਈ ਸੀ ਅੱਛਾ ਚਲੋ ਹਾਂ ਭਾਈ ਤਾਂ ਮੈਂ ਆ ਗਿਆ ਸੀ ਸਾਵੇ ਡਰਿੰਕ ਕਾਰਨਲ ਦੇ ਬੜੇ ਅਰਸੇ ਬਾਅਦ ਆਏ ਸੀ ਅੰਦਰ ਚੱਲ ਸਹੀ ਹੈ ਸਹੀ ਬੈਠਾ ਸ਼ੇਕ ਵਗੈਰਾ ਆ ਗਈ ਹੈ ਪੀ ਯਾਰ ਪੀ ਹੈਲੋ ਪੀ ਯਾਰ ਫਲੈਸ਼ ਲਾਈਟ ਬਲ ਗਈ ਅੱਜ ਕੁਝ ਤੋਂ ਸਾਵੇ ਨੇ ਅੰਦਰ ਬੈਠਾ ਜੂਸ ਵਗੈਰਾ ਪੀ ਗਈ ਦਾ ਹੈਲੋ ਜੀ ਕੰਪਿਊਟਰ 'ਤੇ ਕੰਮ ਕਰਨ ਦਾ ਬੈਠਾ ਮੈਂ ਆਪਣੀ ਵੀਡੀਓ ਦਾ ਅਤੇ ਕਰ ਗਈ ਦਾ ਅਤੇ ਤਬੀਅਤ ਬਹੁਤ ਜ਼ਿਆਦਾ ਖਰਾਬ ਥੇ ਬੈਠੀ ਹੈ ਨਜ਼ਰਾਂ ਜ਼ੁਕਾਮ ਇਹ ਚੀਜ਼ਾਂ ਅਤੇ ਬਕਾਇਆ ਅੱਜ ਤੱਕ ਸਾਹਮਣੇ ਕੰਮ ਹੈ ਮਸਰੂਫ ਹਮੀ ਰੋਜ਼ਾ ਰੱਖਿਆ ਕਿਹਾ ਨਹੀਂ ਇਨਸ਼ਾਅੱਲਾ ਸੁਬਹ ਤੱਕ ਤਬੀਅਤ ਸਹੀ ਹੋਈ ਅਤੇ ਰੋਜ਼ਾ ਵੀ ਰੱਖੇ ਸੂੰ ਅਤੇ ਬਸ ਹੁਣ ਕੰਮ ਸੰਮ ਕਰ ਗਏ ਦਾ ਕਮ ਅਜ਼ ਕਮ 1 ਵਜੇ ਦਾ ਟਾਈਮ ਚੱਲਦਾ ਪਈ ਹੈ ਅਤੇ 2-3 ਘੰਟੇ ਕੋਲ ਆਏ ਰੋਜ਼ਾ ਅਫਤਾਰ ਜੁਰਾਂ ਨੇ ਅਤੇ ਤਬੀਅਤ ਸਹੀ ਹੋਈ ਅਤੇ ਇਨਸ਼ਾਅੱਲਾ ਕਰ ਰੋਜ਼ਾ ਵੀ ਰੱਖੇ ਸੂੰ ਦੁਆ ਕਰਿਆ ਅਤੇ ਬਕਾਇਆ ਦੁਆ ਕਰਿਆ ਮੇਰੇ ਕੋਲ ਵਾਸ ਸਿਹਤ ਵਾਲੀ ਜ਼ਿੰਦਗੀ ਤਾਂ ਫਰਮਾਵੇ ਅਤੇ ਮਾਰ ਗਾਂ ਦੇ ਸਦਕੇ ਅਤੇ ਬਸ ਇਨਸ਼ਾਅੱਲਾ ਅਗਰ ਉਹਦੇ ਰੱਖਣ ਦੀ ਤੋਫੀਕ ਤਾਂ ਫਰਮਾਵੇ ਮੈਂ ਕੋਈ ਬਸ ਤਬੀਅਤ ਸੈੱਟ ਤੀ ਉਹਨੇ ਅਤੇ ਬਕਾਇਆ ਤੋਂ ਸਾਹਮਣੇ ਸਕਿਨ ਦੀ ਦਵਾਈ ਗਿਣ ਆਇਆ ਅਤੇ ਲੱਗ ਰਹੀ ਸੀ ਸਕਿਨ ਸਾਫ਼ ਤੀ ਗਈ ਸੀ ਇਤਨੀ ਮਹਿੰਗੀ ਦਵਾਈ ਕਿਤੇ ਬੁਰੀ ਲੜਦਾ ਆਈ ਅਤੇ ਬਕਾਇਆ ਵੀਡੀਓ ਅੱਛੀ ਲੱਗੀ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਓਕੇ ਅੱਲਾ ਹਾਫਿਜ਼ ਲਵ ਯੂ ਹੋ ਗਿਆ ਬਾਏ